मेरा नाम सचिन शर्मा है, मैं दिल्ली का रहने वाला है, अच्छा रोहिणी जी, सेक्टर 7 में बच्चे। ठीक अच्छा है, ठीक मेरे है, ब्रदर से मैं कहा देख यार पर प्रॉब्लम है, कहते कि मैं पाकिस्तान दे बिचने रहा, तो बड़ा मुश्किल है। एंड आई थिंक इट्स प्रीटी गुड, आई मीन आई काइंड लाइक इट, यू नो, सो जिंदाबाद यू लाइक इट। पाकिस्तान जिंदाबाद, हिंदुस्तान जिंदाबाद, सारे दुनिया जिंदाबाद। नमस्ते जी, हाँ जी, तुहानू मोस्ट वेलकम अदरीस लैदर ते, तुसी साडे कोल आए हो ते तुहाडी बड़ी मेहरबानी। ते तुसी साडे किस तरह साडे कस्टमर बने हो और कित्थों आए हो और किस तरीके नाल तुसी पाकिस्तान आए हो, ऐ दस्सो जरा। सो मेरा नाम सचिन शर्मा है, मैं दिल्ली का रहने वाला है, अच्छा रोहिणी सेक्टर 7 के बच्चे। अच्छा जी, तो आजकल तो पता सोशल मीडिया का जमाना है। बिल्कुल बिल्कुल, ठीक है। तो इसी तरह मैं टिकटॉक देख रहा सी, ते ना तोड़ा ना क्लिप्स आ रहे थे काफी ना। ठीक है जी, ते फिर मैंने ना तोड़ा कम्युनिकेशन स्किल, मतलब तोड़ा बोलने का स्टाइल बड़ा ऑनेस्ट लग गया, तो मैं कहा चलो फॉलो, बूटा ही दबाना होता ना। बिल्कुल बिल्कुल, फॉलो करो तो फिर देखो। फिर कभी कदार तुसी कोई ना कोई आइटम दिखाते सीगे, ਤੁਹਾਡੀ ਓਨੈਸਟੀ ਮਤਲਬ ਬਹੁਤ ਕਨੈਕਟ ਹੋ ਰਿਹਾ ਸੀ ਉਹਦੇ ਨਾਲ। ਮੈਂ ਠੀਕ ਹੈ, ਠੀਕ ਮੇਰੇ ਬ੍ਰਦਰ ਸੀਗੇ, ਮੈਂ ਕਿਹਾ ਦੇਖ ਯਾਰ ਪਰ ਪ੍ਰੋਬਲਮ ਹੈ, ਕਹਿੰਦੇ ਕਿ ਪਾਕਿਸਤਾਨ ਦੇ ਵਿੱਚ ਨੇ ਭਰਾ, ਇਹ ਤਾਂ ਬੜਾ ਮੁਸ਼ਕਿਲ ਹੈਗਾ। ਚਲੋ ਅੱਲਾ ਖੈਰ ਕਰੇ ਜੀ। ਤਾਂ ਫਿਰ ਕੁਝ ਨਹੀਂ, ਅਸੀਂ ਤੁਹਾਨੂੰ ਫੋਲੋ ਕਰਦੇ ਰਹਿੰਦੇ ਹਾਂ, ਤੁਹਾਡਾ ਲਾਈਕ ਹਮੇਸ਼ਾ ਦਬਾਣਾ ਜਦੋਂ ਵੀ ਆਉਂਦੇ। ਤੁਹਾਡੀ ਮੁਹੱਬਤ ਹੈ ਜੀ, ਤੁਹਾਡੀ ਚਾਹਤ ਹੈ, ਤੇ ਸਾਡੀ ਕੁਆਲਿਟੀ ਤੁਹਾਨੂੰ ਕੈਸੀ ਲੱਗੀ ਬਸ। ਔਰ ਇਹਦੀ ਪ੍ਰਾਈਸਿਸ ਤੁਹਾਨੂੰ ਆਮ ਜਿੱਥੋਂ ਵੀ ਤੁਸੀਂ ਪਰਚੇਸ ਕਰਦੇ ਰਹੇ ਹੋ ਇੰਡੀਆ ਚੋਂ ਜਾਂ ਜਿੱਥੋਂ ਵੀ, ਉਹਨਾਂ ਦੀ ਕੁਆਲਿਟੀ ਤੇ ਸਾਡੀ ਕੁਆਲਿਟੀ 'ਚ ਕਿੰਨਾ ਕੁ ਫਰਕ ਆ ਰਿਹਾ? ਚਲੋ ਤੁਸੀਂ ਕੁਆਲਿਟੀ ਦਾ ਪੁੱਛਿਆ, ਮੈਂ ਤੁਹਾਨੂੰ ਉਹਦਾ ਆਨਸਰ ਦੇਣਾ। ਮੈਂ ਹੁਣੇ ਹਫਤਾ 10 ਦਿਨ ਪਹਿਲੇ ਮੈਂ US ਗਿਆ ਹੋਇਆ ਸੀ। ਠੀਕ ਹੈ ਜੀ, ਹਿਊਸਟਨ, ਹਿਊਸਟਨ ਗਿਆ ਹੋਇਆ ਸੀ, ਤੇ ਥੋੜੀ ਜਿਹੀ ਨਾ ਮਤਲਬ ਠੰਡ ਹਲਕੀ ਸਟਾਰਟ ਹੋ ਰਹੀ ਹੈ, ਤੇ ਅੱਛਾ ਉੱਥੋਂ ਦਾ ਮਾਲ ਆਉਂਦਾ ਜ਼ਿਆਦਾਤਰ ਚਾਈਨਾ। ਠੀਕ ਹੈ, ਚਾਈਨਾ ਤੋਂ ਹੀ ਨਾ ਇਸ ਤਰ੍ਹਾਂ ਦੇ। ਲੇਕਿਨ ਮੈਨੂੰ ਤੁਹਾਡਾ ਪਤਾ ਸੀ, ਠੀਕ ਹੈ, ਕਿ ਅਦਰੀਸ ਲੈਦਰ ਵਾਲੇ, ਤਾਂ ਆਈ ਹੈਡ ਯੂ ਇਨ ਮਾਈ ਮਾਈਂਡ ਆਲ ਦ ਟਾਈਮ। ਠੀਕ ਹੈ ਜੀ, ਤੇ ਫਿਰ ਉੱਥੇ ਤੇ ਤੁਹਾਡਾ ਫਰਕ ਇਹ ਮੈਂ ਜ਼ਰੂਰ ਕਵਾਂਗਾ ਕਿ ਤੁਹਾਡੇ ਪ੍ਰਾਈਸਿਸ ਤੇ ਉਹਨਾਂ ਦੇ ਪ੍ਰਾਈਸ 5 ਗੁਣਾ ਹੋਏਗਾ। ਠੀਕ ਹੈ ਜੀ, ਈਜ਼ੀ, ਠੀਕ ਹੈ ਜੀ, ਈਜ਼ੀ, ਇਸ ਤਰ੍ਹਾਂ ਦੀ ਕੁਆਲਿਟੀ, ਮਤਲਬ ਜਿਸ ਤਰ੍ਹਾਂ ਬੜਾ ਰਿਫਾਈਨਡ ਹੈ। ਠੀਕ ਹੈ ਜੀ, ਮਤਲਬ ਦੇਖ ਕੇ ਸਟਿਚਿੰਗ, ਸਾਡਾ ਕੱਪੜੇ ਦਾ ਕੰਮ ਹੈ ਇਸ ਤਰ੍ਹਾਂ ਸਾਨੂੰ ਪਤਾ ਹੈ। ਅੱਛਾ ਸਰ, ਠੀਕ ਹੈ, ਬਿਲਕੁਲ ਸਹੀ। ਸਰ ਦਾ ਵੀ ਕੱਪੜੇ ਦਾ ਕੰਮ ਹੈ ਬਹੁਤ ਅੱਛਾ, ਥਾਈਲੈਂਡ ਤੋਂ। ਅੱਛਾ ਜੀ, ਇਹਨਾਂ ਇਹਨਾਂ ਨੂੰ ਪਤਾ ਹੈ ਸਹੀ, ਤੇ ਬਹੁਤ ਰਿਫਾਈਨਡ ਕੁਆਲਿਟੀ ਹੈ, ਬਹੁਤ ਸੌਫਟ ਹੈ ਔਰ ਬਹੁਤ ਲਾਈਟ ਹੈ, ਐਂਡ ਆਈ ਥਿੰਕ ਇਟਸ ਪ੍ਰੀਟੀ ਗੁੱਡ, ਆਈ ਮੀਨ ਆਈ ਕਾਈਂਡ ਲਾਈਕ ਇਟ, ਯੂ ਨੋ, ਸੋ ਯੂ ਲਾਈਕ ਇਟ। ਤੇ ਨਾ ਸੋ ਕੁਆਲਿਟੀ ਇਜ਼ ਵੈਰੀ ਰਿਫਾਈਨਡ, ਇਹ ਤੁਹਾਡਾ ਵਾਓ ਫੈਕਟਰ ਹੈਗਾ, ਐਂਡ ਦ ਪ੍ਰਾਈਸਿਸ ਆਰ ਸੁਪਰ ਗੁੱਡ। ਚਲੇ, ਤੁਹਾਡੀ ਬੜੀ ਮਿਹਰਬਾਨੀ ਜੀ ਸਰਦਾਰ ਜੀ। ਐਕਚੁਅਲੀ ਮੈਂ ਲੈਣ ਨਹੀਂ ਆਇਆ, ਮਨ ਟੈਕਨੀਕਲੀ ਮੈਂ ਲੈਣ ਨਹੀਂ ਆਇਆ, ਤੁਹਾਡੀ ਮੁਹੱਬਤ ਆਇਆ ਸਾਡੇ ਕੋਲ, ਆਇਆ ਮਿਲਣ ਵਾਸਤੇ ਆਇਆ ਸੀਗਾ। ਖੈਰ ਕਰੇ ਜੀ, ਹਾਂਜੀ, ਤੇ ਅੱਲਾ ਲੇਕਿਨ ਹੁਣ ਮੈਂ ਚੀਜ਼ ਪਸੰਦ ਆ ਗਈ ਸਹੀ, ਤੇ ਹੁਣ ਮੈਂ ਜ਼ਰੂਰ ਲਵਾਂ। ਨਹੀਂ ਨਹੀਂ ਮੋਸਟ ਵੈਲਕਮ, ਅੱਲਾ ਖੈਰ ਕਰੇ ਜੀ। ਹਾਂਜੀ, ਤੇ ਸਾਡੇ ਵਲਾਇਕ ਕੋਈ ਵੀ ਖਿਦਮਤ ਹੋਵੇ ਪਾਕਿਸਤਾਨ 'ਚ, ਲਾਹੌਰ 'ਚ, ਕੋਈ ਜੈਕਟ ਦੇ ਮੁਤਲਕ, ਅਸੀਂ ਪੂਰੀ ਦੁਨੀਆ 'ਚ ਡਿਲੀਵਰੀ ਸਾਡੀ ਹੈ, ਤੇ ਕਿਸੇ ਕਿਸਮ ਦਾ ਵੀ ਤੁਹਾਡੀ ਜੈਕਟ ਕੋਈ ਪ੍ਰੋਬਲਮ ਵੀ ਕਰ ਜਾਂਦੀ ਹੈ ਤੇ ਅਸੀਂ ਉਹਨੂੰ ਰਿਪੇਅਰ ਵੀ ਕਰ ਸਕਦੇ ਹਾਂ, ਸਾਡਾ ਸੈਟਅਪ ਆਪਣਾ। ਅੱਛਾ, ਤੇ ਬੜੀ ਮਿਹਰਬਾਨੀ ਜੀ ਸਰਦਾਰ ਜੀ, ਥੈਂਕ ਯੂ, ਅੱਲਾ ਹਾਫਿਜ਼ ਜੀ, ਪਾਕਿਸਤਾਨ ਜ਼ਿੰਦਾਬਾਦ। ਜੀ ਹਾਂਜੀ, ਹਾਂਜੀ, ਪਾਕਿਸਤਾਨ ਜ਼ਿੰਦਾਬਾਦ, ਹਿੰਦੁਸਤਾਨ ਜ਼ਿੰਦਾਬਾਦ, ਜ਼ਿੰਦਾਬਾਦ, ਦੁਨੀਆ ਜ਼ਿੰਦਾਬਾਦ।